अस्सलाम वालेकुम। वालेकुम सलाम। सर कैसे हैं आप? ठीक ठाक। पंजाबी की उर्दू? जेड़ी मर्जी चलन दो। नहीं जैसे आप अच्छा समझ। पंजाबी जी सर। अच्छा सब तो पहला भाईजान आपका नाम दसो जी मेरा नाम जवेद। तो भाईजान मुर्तज़ा। भाई गुलाम मुर्तज़ा साहब। अच्छा भाई जवेद साहब जी सर। सब तो पहला नाम तो दस लोकेशन दसो अपने मेन। साडा जी शहर हैगा मंडी वार बटन फिरोजपुर अगे 6 किलोमीटर। फिरोजपुर वटवा से 6 किलोमीटर है। हाँ जी जसलानी मोड़। जसलानी मोड़ हाँ जी। यानी कि शेखपुरा जो तुसी आना है फिरोज वटवा। हाँ जी फिरोज वटवा। फिरोज वटवा तो अगे आना है जसलानी मोड़। फिरोज वटवा तो जसलानी मोड़ तुसी मेन उत्ते बैठे जी। बिल्कुल सर। अच्छा बाहर लिखी जाएगा बिस्मिल्लाह कट्टा फार्मिंग। जी सर। यह चीज़ नूं चेक करो जी। बिस्मिल्लाह कट्टा फार्मिंग जसलानी मोड़ वार बटन तहसील जिला नानकाना साहब। हैं जी जी बिल्कुल। अच्छा सर तुहाडे कोल इस टाइम कट्टे खड़े ने कट्टियां खड़ियां ने? साडे कोल जी कट्टे खलोते ने 5। अच्छा ये भी जी असी माल दिता ओ भाई हरी आए ने लैन। किहड़े भाई ने? भाई हरी ओ बैठे किधर गए ने? ਇੱਥੇ ਨੇ ਆਏ चलो जी कोई गल नहीं। चौंक गए। चलो ठीक है जी वो लैन तो कोई मसला नहीं। जी तुसी किस रेट दे दिते ने जी? ਅਸੀਂ ਜੀ ਉਹਨਾਂ ਨੂੰ ਕੱਟਾ ਦਿੱਤੇ ਨੇ 210 ਰੁਪਏ। 210 रुपये साथ तुसी कट्टा दिता है? जी सर। अच्छा माशाल्लाह जी। ते किराया? ਕਿਰਾਇਆ ਜੀ ਸਾਡਾ। किराया ਤੁਹਾਡਾ? हाँ जी। किराया तुसी खुद दोगे? हाँ जी ठीक सर। कितना फासले तक? मिसाल से पंजाब है बड़ा बड़ा सूबा अपना। हाँ जी बिल्कुल जी। ते तुसी मैं फिर भाई मुस्लिम पकड़ा दो या हाथे फड़ कदे वो फड़ कदे पकड़े ते तुसी किन्ने फासले तक भाई मुर्तज़ा साहब दसो। हाँ फिर सर जी ਅਸੀਂ 50 ਮੀਲ ਤੇ ਇੱਕ ਕਿਰਾਇਆ ਸੀ ਦੇਵਾਂਗੇ। 50 किलोमीटर तक? ਹਾਂ ਕਿਲੋਮੀਟਰ ਤੱਕ 50 किलोमीटर तक किराया ਤੁਹਾਡਾ? हाँ जी साडा। अगर कोई दोस्त जाता मुल्तान जाता या रहीम यार खान जाता है? हाँ जी बिल्कुल। फिर तुसी अद्धा किराया दोगे या तीसरा हिस्सा दोगे या चौथा हिस्सा दोगे? अच्छा सर जी ਉਹਨੂੰ ਅੱਧਾ ਕਿਰਾਇਆ ਦੇਵਾਂਗੇ। अद्धा किराया दोगे? ਅੱਧਾ ਕਿਰਾਇਆ ਦੇ क्योंकि तुसी 50 किलोमीटर तक कह रहे जी। हाँ जी बिल्कुल 50 तक ਸਾਡਾ फ्री। लेकिन वो अद्धा किराया तो ज़्यादा बन जाएगा। वो हैगा तकरीबन अपने 500-600 किलोमीटर तो रहीम यार खान। सही है जी। ਅੱਧਾ ਫਿਰ ਵੀ ਦਿਆਂਗੇ। तुसी फिर भी अद्धा दोगे? ਫਿਰ ਵੀ ਅੱਧਾ ਦੇ ਦੇਵਾਂਗੇ ਜੀ। लेकिन अपनी सलाह कर लो फिर कल ये ना कि धोखा हो गया साढ़े नाल। नहीं नहीं कोई जी ਅਸੀਂ ਸਾਰੀ ਗੱਲ अच्छा कोई मसला कोई मसला नहीं किसी किस्म अच्छा ਦਾ। कट्टी तुसी कट्टा होवे कट्टे किन्ने वजन ਦਾ ਕੀ ਰੇਟ ਲਾਓਗੇ? ਅਸੀਂ ਜੀ 200 ਕਿਲੋ ਤੱਕ ਜਾਨਵਰ ਦੇਵਾਂਗੇ। ਕਿਸੇ ਦੀ ਕੋਈ ਵੀ ਆਖੇ ਨਾ ਇੰਨਾ ਵਜ਼ਨ ਚਾਹੀਦਾ ਸੀ ਉਹਨਾਂ ਹੀ ਦੇ ਦੇਵਾਂਗੇ। 240 ਰੁਪਏ ਕਿਲੋ ਦੇ ਹਿਸਾਬ ਨਾਲ ਤੁਸੀਂ 200 ਕਿਲੋ ਵਾਲਾ ਜਾਨਵਰ ਦੋਗੇ? हाँ जी बिल्कुल जी। ਅਗਰ ਉਹ ਕੋਈ ਕਿਤੇ ਵੀ ਕੋਈ ਮੰਗੇ ਜੀ ਕਿੰਨਾ ਕੋਈ ਮਰਜ਼ੀ ਮਰ ਇੱਕ ਵਾਰੀ ਨਾਲ 300 ਕਿਲੋ ਵਾਲਾ ਕੋਈ ਮੰਗੇਗਾ ਨਾ ਅਸੀਂ ਫਿਰ ਵੀ ਰੇਟ ਹੁੰਦਾ ਉਹੀ ਲਾਵਾਂਗੇ। 300 ਕਿਲੋ ਵਾਲੀ ਦਾ ਵੀ ਤੁਸੀਂ ਰੇਟ 240 ਲਾਓਗੇ? ਲਾਵਾਂਗੇ। ਫਿਰ ਵੀ ਪੱਕੀ ਗੱਲ ਹੈ? हाँ जी बिल्कुल जी बिल्कुल। ਮਿਸਾਲ ਤੌਰ ਜਿਸ ਤਰੀਕੇ ਮਾਸ਼ਾਅੱਲਾ 75 ਝੋਟੀਆਂ 310 किलो है 340 किलो है 350 किलो हाँ है। जी बिल्कुल रेट फिक्स लाइव रेट 240 लावांगे जी। 240 भी रेट? हाँ जी पक्की गल है। महदूद ऑफर आ गई भाईजान इस ऑफर तो फ़ायदा उठाओ। चौधरी जवेद साहब भाई मुर्तज़ा साहब राय जवेद खल साहब बिस्मिल्लाह कट्टा फार्मिंग तरफों एक खसूसी ऑफर आई है। इस ऑफर तो फ़ायदा उठाओ। अच्छा भाईजान तुसी झोटियां का जिक्र कर रहे हो किहड़ी नस्ल की झोटी तुसी लैके दोगे? ਸਾਡੇ ਕੋਲ ਜੀ 5 ਕਲਾਨ ਝੋਟੀ ਮਿਲੇਗੀ। 5 ਕਲਾਨ? हाँ जी नीली अच्छा। रावी ਦੀ ਮਿਲੇਗੀ। अच्छा ਜਿਵੇਂ ਦੀ ਅਗਲਾ ਡਿਮਾਂਡ ਕਿਵੇਂ ਦੀ ਡਿਮਾਂਡ ਕਰੇ ਉਵੇਂ ਦੇ ਜਾਨਵਰ ਦੇ ਸਕਨੇ ਹਾਂ। मतलब ਜਿਹੜਾ ਕੋਈ ਭਾਈ ਦੋਸਤ ਡਿਮਾਂਡ ਕਰਦਾ ਹੈ हाँ जी बिल्कुल जी। ਮਿਸਾਲ ਤੌਰ ਤੇ ਮੈਂ ਡਿਮਾਂਡ ਕਰਦਾ 5 ਕਲਿਆਣ हाँ ਤੁਸੀਂ जी। ਸਾਨੂੰ ਉਹ ਲਿਆ ਕੇ ਦਿਓ बिल्कुल वही लग देंगे 240 ਰੁਪਏ ਕਿਲੋ बिल्कुल जी बिल्कुल। ਚਾਹੇ ਵੱਡੀ 10 ਮਨ ਤੱਕ ਕੱਟੀ ਚਲੀ ਜਾਏ हाँ जी ਅਸੀਂ ਦੇਵਾਂਗੇ ਜੀ। ਦੇਵੋਗੇ? बिल्कुल जी बिल्कुल। मैं बार रिपीट इस वास्ते क्योंकि मेरे सब्सक्राइबर 10 ही मौके का फायदा उठाते हैं। नहीं बिल्कुल इंशाल्लाह देवांगे वो जो भी subscriber कोई नहीं मेरे डिमांड भाई। करता है डिमांड पूरी करांगे। ठीक हो गया जी। ये ਤੁਹਾਡੀ ਆਫਰ ਆ ਗਈ ਝੋਟੀਆਂ ਦੀ। हाँ जी बिल्कुल जी। ਇਹ ਨਹੀਂ ਗੱਲ ਹੈ। हाँ जी। ਹੁਣ ਅਸੀਂ ਆ ਜੰਨੇ ਆ ਤੁਹਾਡੇ ਕੋਲ ਵੱਛੇ ਵੀ ਤੁਸੀਂ ਕਿਹਾ ਹਰ ਤਰ੍ਹਾਂ ਦੇ ਅਸੀਂ ਜਾਨਵਰ ਲੈ ਕੇ बिल्कुल हर तरफ देवांगे। अच्छा हर तरह ਦਾ ਤੁਸੀਂ ਜਾਨਵਰ ਦਿਓਗੇ? हाँ जी। ਤੇ ਬੱਚਾ ਕਿਸ ਰੇਟ ਤੇ ਦਿਓਗੇ? सर जी अगर 150 किलो तक बच्चा लेंदे ना ਅਸੀਂ ਉਹਨੂੰ ਦੇਵਾਂਗੇ 240 ਰੁਪਏ ਹੀ। अच्छा ਅਗਰ ਇਹਨਾਂ ਦਾ ਵਜ਼ਨ ਬਹੁਤਾ ਦੱਸਦੇ ਨੇ ਨਾ ਤੇ ਫਿਰ ਅਸੀਂ ਦੇਵਾਂਗੇ 250 ਰੁਪਏ। 150 किलो ਦਾ ਕੀ ਰੇਟ ਹੈ? 240। ਤੇ ਅਗਰ 200 ਕਿਲੋ ਦਾ? ਉਹਦਾ ਲਵਾਂਗੇ 250 ਰੁਪਏ। ਅਗਰ ਉਸ ਤੋਂ ਜ਼ਿਆਦਾ ਕੋਈ ਜਾਂਦਾ 250 ਹੀ ਦੇਵਾਂਗੇ ਜੀ। 250 दोगे? हाँ जी बिल्कुल। 300 किलो तक 250? हाँ जी बिल्कुल। अगर उससे ज़्यादा कुछ चला जाता है? मोड़ जी 70 रुपये। 270 रुपये किराया फिर भी ਤੁਹਾਡਾ? हाँ जी किराया साडा। अच्छा ਤੇ ਫਿਰ ਮੈਂ ਹੁਣ ਤੁਹਾਡੇ ਕੋਲ ਇਹ ਤੁਸੀਂ ਬੱਚਿਆਂ ਕੀਤਾ 150 ਕਿਲੋ ਦਾ ਤੁਸੀਂ ਕਿਹਾ
240 ਰੁਪਏ 240 150 ਕਿਲੋ ਦਾ 240 ਰੁਪਏ ਕਿਲੋ ਦੇ ਹਿਸਾਬ ਤੇ ਭਾਈ ਹਰੀ ਹੋਮ ਡਿਲੀਵਰੀ ਫ੍ਰੀ ਯਾਨੀ ਹਾਂਜੀ ਘਰ ਦਾ ਬਿਲਕੁਲ ਕਿਰਾਇਆ ਉਹ 5-10 ਉੱਤੇ ਹੋ ਜਾਂਦਾ ਹੇਠਾਂ ਹੋ ਜਾਂਦਾ ਉਹਦਾ ਕੋਈ ਕੋਈ ਮਸਲਾ ਗੱਲ ਨਹੀਂ ਉਹ ਤਾਂ ਵਾਧਾ ਘਟਾ ਹੋ ਜਾਂਦਾ ਜੀ ਹਾਂਜੀ ਭਾਈ ਹਰਾਂ ਦੇ ਕਹਿ ਰਹੇ ਨੇ ਕਿ ਅਸੀਂ ਕਿਰਾਇਆ 50 ਕਿਲੋਮੀਟਰ ਤੱਕ ਅਸੀਂ ਕਿਰਾਇਆ ਅੱਧ ਕਿਲੋ ਦੇਵਾਂਗੇ ਲੇਕਿਨ ਫਿਰ ਵੀ ਪੰਜਾਬ ਕਾਫੀ ਵੱਡਾ ਹੈ भाई यार ये भी फिर कहता है कि रहीम या खाद तक असी अद्धा करा दे अगर कोई भाई सिंध जो आता है सिंध बलोचिस्तान खैबर पख्तूनख्वा माशाल्लाह पाकिस्तान तो बड़ा बड़ा है तो अगर 4 अपने सूबे ने 4 सूबे जो कोई ऑफर ਉਹ ਸਰ ਜੀ ਅਸੀਂ ਇਹਨੂੰ ਰਾਜੀ ਕਰਦੇ ਹਾਂ ਗੱਲ ਤੇ ਇਹ ਹੈ ਨਾ ਕਿਵੇਂ ਉਹ ਰਾਜੀ ਹੋਵੇ ਨਹੀਂ ਗੱਲ ਉਹਨੇ ਕਰਾਈ 50-60 ਹਜ਼ਾਰ ਲੱਗ ਜਾਂਦਾ ਹੁੰਦਾ ਖੁੱਲ ਕੇ ਹੋ ਜਾਣੀਆਂ ਸੁਥਰੀਆਂ ਹਾਂ ਬਿਲਕੁਲ ਜੀ ਗੱਲ ਖੁੱਲ ਕੇ ਕਰੋ ਉਹਦਾ ਸਰ ਜੀ ਇੱਦਾਂ ਦੇ ਦੇਵਾਂਗੇ ਕਿੰਨਾ ਵੀ ਕਿੱਥੇ ਵੀ ਕੋਈ ਆਉਂਦਾ ਹੈ ਬਸ ਜੀ ਸਲਾਮਾਬਾਦ ਜਿੱਤਣ ਦੀ ਕਰਵੇ ਕਿੱਥੇ ਮਰਜ਼ੀ ਆਵੇ ਜੀ ਜਿੱਤਣ ਦੀ ਜਿੱਥੇ ਕੋਈ ਮਰਜ਼ੀ ਆਵੇ ਜਿੱਥੇ ਯਾਰ ਪੂਰੇ ਪਾਕਿਸਤਾਨ ਦੇਵਾਂਗੇ ਮੇਰੀ ਹੁਣ ਸੁਣਿਆ ਜੀ ਹੁਣ ਮੈਂ ਇੱਕ ਹੋਰ ਗੱਲ ਕਰਾਂਗਾ ਜੀ ਸਾਹਿਬ ਮੈਂ ਕੋਲ ਨੇੜੇ ਰੱਖੋ ਤਾਂ ਕਿ ਉਹ ਆਵਾਜ਼ ਕਲੀ ਜਾਣਾ ਆਉਂਦੀ ਹੈ ਅੱਛਾ ਹੁਣ ਮੈਂ ਤੁਹਾਨੂੰ ਇਹ ਪੁੱਛਣਾ ਕੋਈ ਲੈਂਦਾ 2 ਕਟੀਆਂ ਫਿਰ ਕੀ ਕਰੋਗੇ ਦੱਸੋ ਮੈਨੂੰ 2 ਕਟੀਆਂ ਦਾ ਕਿਰਾਇਆ ਉਹ ਆਪ ਦੇਵੇਗਾ ਅਗਰ ਕੋਈ ਲੈਂਦਾ 6 ਫਿਰ ਅਸੀਂ ਕਟੀਆਂ ਦੇਵਾਂਗੇ 12 25 ਜਾਂ ਬੱਚਾ ਹੋਵੇ ਜਾਂ ਬੱਚੀ ਹੋਵੇ ਜਾਂ ਗਾਏ ਹੋਣ ਚਾਹੇ ਜੋ ਮਰਜ਼ੀ ਭੈਂਸ ਹੋਵੇ 12 ਤੋਂ ਲੈ ਕੇ 25 ਤੱਕ ਉਹ ਕਿਰਾਇਆ ਸਾਡਾ ਹੋਵੇਗਾ ਅਗਰ ਉਹ ਘੱਟ ਲਵੇਗਾ ਉਹ ਕਿਰਾਇਆ ਹੁੰਦਾ ਹੋਵੇਗਾ ਅੱਛਾ ਉਹ 6 ਲੈਂਦਾ 8 ਲੈਂਦਾ 10 ਵੀ ਲੈਂਦਾ ਕਿੰਨੀਆਂ ਵੀ ਕੋਈ ਮੰਗਦਾ ਦੇ ਦੇਵਾਂਗੇ 10 ਦਾ ਵੀ ਕਿਰਾਇਆ ਹੁੰਦਾ ਹੋਵੇਗਾ 12 ਦਾ ਸਾਡਾ ਹੋਵੇਗਾ ਤੇ ਉਹ ਵੀ ਜੇ ਅਗਰ ਦੂਰ ਜਾਏਗਾ ਤਾਂ ਅੱਧਾ ਕਿਰਾਇਆ ਦੇਵਾਂਗੇ ਜੇ 50 ਕਿਲੋਮੀਟਰ ਤੇ ਉਹ ਸਾਰਾ ਕਿਰਾਇਆ ਅਸੀਂ ਦੇਵਾਂਗੇ 50 ਕਿਲੋਮੀਟਰ ਦੀ ਰੇਂਜ ਦਾ ਤੁਸੀਂ ਦਿਓਗੇ ਕਿਰਾਇਆ ਸਾਰਾ ਹਾਂਜੀ ਸਾਰਾ ਦੇਵਾਂਗੇ ਅਗਰ ਉਸ ਤੋਂ ਜ਼ਿਆਦਾ ਜਾਂਦੇ ਨੇ ਫਿਰ ਤੁਸੀਂ ਦਿਓਗੇ ਅੱਧਾ ਕਿਰਾਇਆ 12 ਬੱਚੇ ਕੋਈ ਲਵੇ ਚਾਹੇ 12 ਕਟੀਆਂ ਲਵੇ ਚਾਹੇ ਜੋਟੀਆਂ ਲਵੇ ਹਾਂਜੀ ਫਿਰ ਬਿਲਕੁਲ ਤੁਸੀਂ ਕਿਰਾਇਆ ਅੱਧਾ ਦਿਓਗੇ ਜੀ ਸਰ ਅਗਰ ਇਸ ਤੋਂ ਥੱਲੇ ਕੋਈ ਆਂਦਾ ਹੈ ਉਹ ਕਿਰਾਇਆ ਹੁੰਦਾ ਹੋਵੇਗਾ ਬਾਜ਼ ਦਫਾ ਦੋਸਤ ਐਸੇ ਹੁੰਦੇ ਨੇ ਕੋਈ ਨਹੀਂ ਵੀ ਇਕੱਠੀਆਂ ਲੈ ਸਕਦਾ ਇੱਕ ਅੱਧੀ ਮੇਰੇ ਰੰਗਾ ਕੋਈ ਬੰਦਾ ਆ ਜਾਂਦਾ ਮਾੜਾ ਜੀ ਸਰ ਮਾੜਾ ਭਰਾ ਕੋਈ ਆ ਉਹਦੇ ਜਾਂਦਾ ਨਾਲ ਵੀ ਪਿਆਰ ਮੁਹੱਬਤ ਕਰਾਂਗੇ ਰਾਜੀ ਕਰਕੇ ਨੂੰ ਬੁਲਾਵਾਂਗੇ ਰਾਜੀ ਕਰਕੇ ਹਾਂਜੀ ਬਿਲਕੁਲ ਜੀ ਨਹੀਂ ਜਿਹੜੀ ਗੱਲ ਹੈ ਨਾ ਵੀਡੀਓ ਤੇ ਜਿਹੜੀ ਗੱਲ ਆਖੀ ਜਾਂਦੀ ਹੈ ਨਾ ਅੰਜਲਾ ਪੂਰੀ ਕਰਾਂਗੇ ਜੀ ਇਨਸ਼ਾਅੱਲਾ ਪੂਰੀ ਕਰਨੀ ਚਾਹੀਦੀ ਹੈ ਕਿਸੇ ਨਾਲ ਕੋਈ ਧੋਖਾ ਧੋਖਾ ਨਹੀਂ ਕੋਈ ਦਗਾ ਨਹੀਂ ਕਰਾਂਗੇ ਜੀ ਨਹੀਂ ਕਰੋਗੇ ਕਿਸੇ ਨਾਲ ਦਗਾ ਨਹੀਂ ਕਰਾਂਗੇ ਕਿਸੇ ਨਾਲ ਪੈੜੀ ਗੱਲ ਨਹੀਂ ਕਰਾਂਗੇ ਅਗਰ ਕਿਸੇ ਨਹੀਂ ਨਾ ਡੰਗਰ ਜਾਨਵਰ ਪਸੰਦ ਹੁੰਦਾ ਅਸੀਂ ਉਹ ਤਬਦੀਲ ਕਰ ਦੇਵਾਂਗੇ ਸੋਹਣੀ ਗੱਲ ਅੱਛਾ ਤੁਹਾਡੀ ਨਾਲ ਗਾਰੰਟੀ ਇਹ ਵੀ ਹੈ ਹਾਂਜੀ ਗਾਰੰਟੀ ਕਿੰਨੇ ਦਿਨ ਦੀ ਗਾਰੰਟੀ ਦਿਓਗੇ गारंटी 2 ਤੋਂ 3 दिन 4 दिन तक गारंटी साड़ी अगर जी सर 2 दिन के लिए आप डिलीवरी देंगे हाँ जी बिल्कुल दे मिसाल तौर कोई कटा खुदा न खास्ता कोई वादा घटा हो जाता कट्टे नाल ਉਹਦੇ ਅਸੀਂ ਜ਼ਿੰਮੇਦਾਰ ਹਾਂ ਜੀ ਜ਼ਿੰਮੇਦਾਰ ਜੇ ਹਾਂਜੀ ਬਿਲਕੁਲ ਅਗਰ ਲੋਡਿੰਗ ਦੀ ਟਾਈਮ ਅਗਰ ਬੰਦਾ ਕੋਈ ਨਹੀਂ ਪਸੰਦ ਕਰਦਾ ਵੀ ਆ ਜਾਨਵਰ ਸਾਡੇ ਕੋਲ ਖਰੀਦੇ ਸੂ ਅਗਰ ਨਹੀਂ ਪਸੰਦ ਕਰਦਾ ਅਸੀਂ ਉਹ ਡੱਕ ਲਵਾਂਗੇ ਨਹੀਂ ਦੇਵਾਂਗੇ ਉਹਨੂੰ ਜਾਨਵਰ ਦੀ ਇੱਕ ਮਿਸਾਲ ਦੋਸਤ ਆ ਗਿਆ ਹਾਂਜੀ ਤੁਹਾਨੂੰ ਬਿਆਨਾ ਦੇਤਾ ਹੈ ਬਿਲਕੁਲ ਬਿਆਨਾ ਕਿੰਨਾ ਕੱਟੇ ਦਾ ਇਹ ਕੱਟੇ ਦਾ ਜਾਂ ਜੋਟੀ ਦਾ 1000 ਰੁਪਏ 1000 ਮੈਂ 1000 ਰੁਪਏ ਤੁਹਾਨੂੰ ਬਿਆਨਾ ਦੇਣਾ 5000 ਰੁਪਏ ਹਾਂਜੀ ਜਾਂ 12 ਮੈਂ ਜੋਟੀਆਂ ਲੈਣਾ ਜਾਂ ਬੱਚੀਆਂ ਲੈਣਾ ਜਾਂ ਬੱਚੇ ਲੈਣਾ ਹਾਂਜੀ ਤੁਹਾਨੂੰ ਬਿਆਨਾ ਦੇਤਾ 12000 ਰੁਪਏ ਤੁਹਾਨੂੰ ਆਨਲਾਈਨ ਕਰਵਾ ਦਿੱਤਾ ਹੈ ਹਾਂਜੀ ਤੇ ਅਗਰ ਮੈਨੂੰ ਪਸੰਦ ਨਾ ਆਵਣ ਹਾਂਜੀ ਮੈਂ ਉਹਨਾਂ ਜਾਂ ਸਬਸਕ੍ਰਾਈਬਰ ਜਦ ਮੈਂ ਖੁਦ ਬਣਿਆ ਖੜਾ ਠੀਕ ਹੈ ਜੀ ਮੈਨੂੰ ਪਸੰਦ ਨਹੀਂ ਆਉਂਦੀਆਂ ਅਸੀਂ ਬਿਆਨਾ ਮੋੜ ਦਿਆਂਗੇ ਜੀ ਬਿਆਨਾ ਮੋੜ ਦਿਓਗੇ ਮੋੜ ਦਿਆਂਗੇ ਪੱਕੀ ਗੱਲ ਹੈ ਬਿਲਕੁਲ ਪੱਕੀ ਗੱਲ ਹੈ ਜੀ ਮਿਸਾਲ ਦੇ ਵਿੱਚੋਂ ਮੈਨੂੰ 5-6 ਪਸੰਦ ਆ ਜਾਂਦੀਆਂ 7 ਆ ਜਾਂਦੀਆਂ 5 ਮੈਨੂੰ ਪਸੰਦ ਨਹੀਂ ਆਉਂਦੀਆਂ ਹਾਂਜੀ ਕਿ ਬਿਲਕੁਲ ਭਾਈ ਇਹਦੇ ਚ ਇਹ ਨੁਸਖੇ ਅਸੀਂ ਉਹ ਨਹੀਂ ਦੇਵਾਂਗੇ ਨੁਕਸ ਸਾਡਾ ਜਾਨਵਰ ਨਹੀਂ ਦੇਵਾਂਗੇ ਉਹਨੂੰ। ਨਹੀਂ ਦੇਵੋਗੇ ਉਹ 5 ਨੂੰ ਲਾ ਦੇਵਾਂਗੇ ਅਗਰ ਉਹ ਰਾਜੀ ਕੋ 5 ਲੈਣਾ ਚਾਹੁੰਦਾ ਹੈ ਤਾਂ ਉਹਨੂੰ 5 ਦੇ ਦੇਵਾਂਗੇ ਅੱਛਾ ਉਹ ਤੁਸੀਂ 5 ਦੇ ਦਿਓਗੇ ਹਾਂਜੀ ਬਿਲਕੁਲ ਜਿਹੜੀ ਗੱਲ ਹੈ ਖੁੱਲ ਕੇ ਹੋ ਜਾਵੇ ਉਹ ਚੰਗੀ ਜਵੇ ਸਾਹਿਬ ਕਿਉਂਕਿ ਸ਼ਾਇਦ ਤੁਹਾਨੂੰ ਪਤਾ ਹੋਵੇਗਾ ਮੈਂ ਯਾਦ ਕਰਾਉਣਾ ਚਾਹੁੰਦਾ ਜਵੇ ਸਾਹਿਬ ਨੂੰ ਪਤਾ ਹੋਵੇਗਾ ਭਾਈ ਰਿਆਜ਼ ਕੋਲ ਇੱਕ ਕੱਟਾ ਮਰ ਗਿਆ ਸੀ ਵਜ਼ਨ ਕਰਾਉਣ ਲੱਗਿਆ ਜੀ ਸਰ ਤੇ ਉਹ ਮਰਿਆ ਹੋਇਆ ਕੱਟਾ ਉਹਨੂੰ ਵਾਪਸ ਕਰ ਲਿਆ ਸੀ ਉਹਨੇ ਗਾਰੰਟੀ ਦਿੱਤੀ ਸੀ ਸਰ ਸਾਡੀ ਵੀ ਗਾਰੰਟੀ ਹੋਵੇ ਕਿ ਜਾਨਵਰ ਨੂੰ ਮਸਲਾ ਹੋਵੇ 2 ਦਿਨਾਂ ਤੱਕ ਪੱਠੇ ਨਾ ਖਾਵੇ ਜਾਨਵਰ ਇਤਨ ਤੱਕ ਮਰ ਜਾਂਦਾ ਹਾਂਜੀ ਸਾਨੂੰ ਉਹ ਲਿਆਣ ਕੇ ਜਾਨਵਰ ਦੇ ਦੇਣ ਉਹ ਪੈਸੇ ਲੈਣੇ ਚਾਹੁੰਦੇ ਹੋਣ ਤਾਂ ਪੈਸੇ ਮਿਲ ਜਾਵਣ ਅਗਰ ਜਾਨਵਰ ਲਿਜਾਣਾ ਚਾਹੁੰਦੇ ਜਾਨਵਰ ਦੇਵਾਂਗੇ ਅਸੀਂ ਤੁਸੀਂ ਦੇਵੋਗੇ ਜੀ ਦੇਵਾਂਗੇ ਸੋਹਣੀ ਗੱਲ ਹੋ ਗਈ ਅੱਛਾ ਹੁਣ ਆ ਜਨੇ ਆਪਾਂ ਬੱਚਿਆਂ ਦੀ ਗੱਲ ਬੱਚਿਆਂ ਨੇ ਮੈਂ ਅੱਗੇ ਪੁੱਛਿਆ ਤੁਹਾਡੇ ਹਾਂਜੀ ਕੋਲ ਬਿਲਕੁਲ ਲੇਕਿਨ ਨਸਲ ਕਿਹੜੀ ਲੈ ਕੇ ਦਿਓਗੇ ਅਗਰ ਜਿਹੜਾ ਕੋਈ ਖੈਸ਼ ਕਰਦਾ ਮਿਸਾਲ ਦਰ ਉਹ ਕਰ ਦਿੰਦਾ ਸਾਈਵਾਲ ਕ੍ਰਾਸ 'ਚ ਕੋਈ ਕਰ ਦਿੰਦਾ ਪਿਓਰ ਸਾਈਵਾਲ 'ਚ ਕਿ ਅਸੀਂ ਕੁਰਬਾਨੀ ਵਾਸਤੇ ਬੱਚੇ ਲੈਣੇ ਨੇ ਮਿਸਾਲ ਤੌਰ ਤੇ ਕੋਈ ਚੰਦ ਦੋਸਤ ਹੁੰਦੇ ਕੁਰਬਾਨੀ ਰੱਖਣ ਵਾਲੇ ਕੁਝ ਫੈਟਰਿੰਗ ਯਾਨੀ ਕਿ ਗੋਸ਼ਤ ਵਾਸਤੇ ਰੱਖਦੇ ਨੇ ਤੁਸੀਂ ਉਹ ਕਿਸ ਜਾਨਵਰ ਲੈ ਕੇ ਦਿਓਗੇ ਸਾਨੂੰ ਨਾਪ ਝਾਲਰ ਵਾਲੇ ਜਾਂ ਨਾਪ ਝਾਲਰ ਤੇ ਹੁੰਦੇ ਨੇ ਆਮ ਕੁਰਬਾਨੀ ਵਾਸਤੇ ਹਾਂਜੀ ਜੇ ਅਗਰ ਦੂਸਰੇ ਫੈਟਰਿੰਗ ਵਾਸਤੇ ਕੋਈ ਲੋਕ ਲੈਂਦੇ ਕ੍ਰਾਸ 'ਚ ਫਿਰ ਵੀ ਨਾਪ ਝਾਲਰ ਲੈ ਕੇ ਸੋਹਣੇ ਬੱਚੇ ਲੈ ਕੇ ਦਿਓਗੇ ਹਾਂਜੀ ਬਿਲਕੁਲ ਸੋਹਣੇ ਬੱਚੇ ਲੈ ਕੇ ਦੇਵਾਂਗੇ ਤੇ ਉਹਦੇ 'ਚ ਮਿਸਾਲ ਤੌਰ ਕੋਈ ਮਸਲਾ ਮਸਾਇਲ ਹੋ ਜਾਵੇ ਹਾਂਜੀ ਬਿਲਕੁਲ ਜੀ ਤੇ ਤਦ ਵੀ ਤੁਸੀਂ ਹਾਂਜੀ ਜ਼ਿੰਮੇਦਾਰ ਹਾਂ ਅਸੀਂ ਜ਼ਿੰਮੇਦਾਰ ਜੀ ਹੁਣ ਦੂਸਰੀ ਗੱਲ ਆ ਗਈ ਬੱਚਿਆਂ ਦੀ ਹਾਂਜੀ ਬਿਲਕੁਲ ਬੱਚੀ ਸਾਈਵਾਲ ਕ੍ਰਾਸ 'ਚ ਕੀ ਰੇਟ ਤੁਸੀਂ ਦਿਓਗੇ ਮੈਂ ਖੁਦ
जी सर। ਅਸੀਂ ਵੱਛੀ ਸਾਹੀਵਾਲ ਕ੍ਰਾਸ ਜੀ 250 ਰੁਪਏ ਚ ਦੇਵਾਂਗੇ। साहिवाल क्रास 250 रुपये किलो 250 ਰੁਪਏ ਚ ਦੇਵਾਂਗੇ जी। अगर कोई जर्सी क्रास लवे ਉਹਦਾ ਜੀ 270 ਰੁਪਏ ਰੇਟ ਹੋਵੇਗਾ। अगर आस्ट्रेलियन क्रास को लवे साहिवाल क्रास आ गया वो तो आस्ट्रेलिया ਉਹਦਾ ਜੀ ਰੇਟ ਅਸੀਂ 300 ਰੁਪਏ ਲਾਵਾਂਗੇ 300 ਵਿੱਚ ਜੀ ਸਰ। ਯਾਨੀ ਕਿ ਉਹਦਾ ਵਜ਼ਨ ਤਕਰੀਬਨ ਤੁਸੀਂ ਮੈਂ ਇੱਕ ਹੋਰ ਤੁਹਾਡੇ ਕੇ ਸ਼ੇਅਰ ਕਰਦਾ ਜਾਵਾਂ, ਤੁਸੀਂ ਸ਼ਾਇਦ ਜਾਣਦੇ ਹੋ, ਅਗਰ ਕੋਈ ਦੋਸਤ ਭਾਈ ਲੈਂਦਾ ਨਾ ਤੁਹਾਡੇ ਨਾਲ ਰਾਬਤਾ ਕਰਦਾ ਜੀ ਸਰ, ਤੁਸੀਂ ਜ਼ਿਆਦਾ ਕੋਸ਼ਿਸ਼ ਇਹ ਕਰਨੀ ਛੋਟਾ ਜਾਨਵਰ ਲੈ ਕੇ ਨਹੀਂ ਦੇਣਾ। ਬਿਲਕੁਲ ਜੀ। ਨਹੀਂ ਨਹੀਂ, ਸਰਦੀਆਂ ਨੇ ਕਿਉਂਕਿ ਅੱਗੇ ਸਰਦੀ ਆ ਰਹੀ ਹੈ। ਅਸੀਂ ਸਰ ਸਰਦੀਆਂ ਦੇ ਵਿੱਚ ਅਸੀਂ ਤੁਹਾਨੂੰ ਪਹਿਲੇ ਕਹਿਣ ਡਿਆ ਕਿ ਅਸੀਂ 100-150 ਵਾਲਾ ਜਾਨਵਰ ਅਸੀਂ 200 ਜਾਨਵਰ 150 ਦੇ ਉੱਤੇ ਲੈ ਕੇ ਦੇਵਾਂਗੇ। ਕੋਈ ਵੀ ਡਿਮਾਂਡ ਕਿਵੇਂ ਨਹੀਂ ਕਰਦਾ ਸੀ ਉਵੇਂ ਜਾਨਵਰ ਹੁੰਦੇ। ਲੇਕਿਨ ਸਾਡੀ ਕੋਸ਼ਿਸ਼ ਇਹ ਹੋਗਾ ਅਗਰ ਸਾਡੇ ਨਾਲ ਕੋਈ ਵੀ ਰਾਬਤਾ ਕਰਦਾ ਨੂੰ ਅਸੀਂ ਜਾਨਵਰ ਵੱਡਾ ਮਸ਼ਵਰਾ ਦੇਵਾਂਗੇ ਕਿ ਚੰਗਾ ਜਾਨਵਰ ਲਓ, ਛੋਟਾ ਜਾਨਵਰ ਨਾ ਲਓ। ਛੋਟਾ ਜਾਨਵਰ ਨਾ ਲਓ ਜੀ। ਅੱਗੋਂ ਸਰਦੀ ਆ ਗਈ ਏ, ਉਹਦਾ ਨੁਕਸਾਨ ਹੋਵੇ ਤੇ ਚੰਗੀ ਗੱਲ ਨਹੀਂ ਹੈਗੀ। ਅੱਛਾ, ਤੇ ਹੁਣ ਮੇਰੇ ਭਰਾ ਆਪਦਾ ਨੰਬਰ ਦੇ ਸਕਦੇ ਨੇ? ਜੀ ਸਰ। ਕੀ ਨੰਬਰ ਹੈ ਪਹਿਲਾਂ ਆਪਦਾ ਦੱਸੋ। ਮੇਰਾ ਨੰਬਰ ਜੀ 0301 0301 34 34 28 28 361 361 ਹੈ। ਤੇ ਭਾਈ ਮੁਰਜ਼ਾ ਤੁਹਾਡਾ ਨੰਬਰ? ਇਹਦਾ ਜੀ ਨੰਬਰ 0300 ਪੂਰਾ ਜੀ ਭਾਈ ਮੁਰਜ਼ਾ ਸਾਹਿਬ। ਹਾਂਜੀ, ਮੇਰਾ ਨੰਬਰ ਹੈ 0300 ਪੂਰਾ ਜੀ। ਹਾਂਜੀ 80 46 316 ਜੀ। WhatsApp ਨੰਬਰ ਵੀ ਇਹਦੇ ਤੇ ਬਣਿਆ ਜੀ, ਸਭ ਕੁਝ ਇਹਦੇ ਤੇ ਜੀ। ਤੁਹਾਡਾ ਹੀ WhatsApp ਦੇਖੋ ਜੀ, ਇਸੇ ਨੰਬਰ ਤੇ ਬਣਿਆ, ਇਸੇ ਨੰਬਰ ਤੇ ਬਣਿਆ ਹੋਇਆ ਹੈ। ਹਾਂਜੀ। ਅਗਰ ਕੋਈ ਭਾਈ ਦੋਸਤ ਸਬਾਬ ਤੁਹਾਡੇ ਨਾਲ ਰਾਬਤਾ ਕਰਦੇ ਨੇ WhatsApp ਤੇ ਜਾਂ ਕਾਲ ਤੇ ਜੀ ਸਰ, ਤੇ ਫਿਰ ਸਾਡੇ ਨੰਬਰ ਚੱਲਦਾ ਹੋਵੇਗਾ, WhatsApp ਔਨ ਹੋਵੇਗੀ, ਜਦੋਂ ਦਿਲ ਕਰੇ ਉਸ ਰਾਬਤਾ ਕਰ ਸਕਦੇ ਨੇ। ਖੁਦਾ ਨਾ ਖਾਸਾ ਉਹ ਆਂਦੇ ਨੇ ਕੋਈ ਗਾਰੰਟੀ ਦਿਓ, ਫਿਰ ਤੁਸੀਂ ਕੀ ਕਰੋਗੇ? ਗਾਰੰਟੀ ਦੇਵਾਂਗੇ ਜੀ। ਗਾਰੰਟੀ ਦੇ ਦੇਵਾਂਗੇ ਜੋ ਕਿਸੇ ਨੂੰ। ਮਿਸਾਲ ਤੌਰ ਤੇ 12000 ਰੁਪਏ, ਕੋਈ 50000, ਕੋਈ ਇੱਥੋਂ ਤੱਕ 200 ਲੱਖ ਤੱਕ ਲਾ 5 ਦਿੰਦਾ। ਲੱਖ ਦਾ 50 ਕਰੋੜ ਦਾ ਵੀ ਕੋਈ ਜ਼ਮਾਨਤੀ ਮੰਗੇਗਾ ਅਸੀਂ ਦੇਵਾਂਗੇ। ਅੱਛੀ ਗੱਲ ਹੈ ਜੀ, ਕਿਉਂਕਿ ਦੋਸਤ ਸਬਾਬ ਕਾਰੋਬਾਰ ਜਿਹੜਾ ਕਰਨਾ ਚਾਹੁੰਦੇ ਨੇ ਨਾ, ਫਿਰ ਉਹਨਾਂ ਦੇ 100 ਸਵਾਲ ਹੁੰਦੇ ਨੇ ਜਿਹਨ ਜਾਣੇ। ਸਾਡੇ ਕੋਲ ਕੋਈ 50 ਲੱਖ ਦੀ ਜਾਂ 50 ਕਰੋੜ ਦੀ ਵੀ ਕੋਈ ਜ਼ਮਾਨਤ ਮੰਗੇਗਾ ਨਾ, ਅਸੀਂ ਫਿਰ ਵੀ ਦੇਵਾਂਗੇ। ਅੱਛਾ, ਸੋਹਣੀਆਂ ਗੱਲਾਂ ਨੇ ਮਾਸ਼ਾਅੱਲਾ ਜੀ। ਮੈਂ ਹੁਣ ਤੁਹਾਡੇ ਕੱਟਿਆਂ ਦੀ ਵੀ ਵੀਡੀਓ ਮੈਂ ਦਿਖਾਣਾ ਚਾਹਣਾ ਆਪਣੇ ਦੋਸਤ ਬਾਰੇ ਨੂੰ। ਤੇ ਕੋਈ ਫਾਰਮ ਇਸ ਤੋਂ ਇਲਾਵਾ ਤੁਹਾਡੇ ਜ਼ਿਹਨ 'ਚ ਕੋਈ ਮੇਰੇ ਜ਼ਿਹਨ ਸਵਾਲ ਨਾ ਰਿਹਾ ਹੋਵੇ, ਤੁਸੀਂ ਹੋਰ ਕੋਈ ਗੱਲ ਤੁਹਾਡੇ ਜ਼ਿਹਨ 'ਚ ਹੋਵੇ, ਉਹ ਤੁਸੀਂ ਆਪਣਾ ਖੁਦ ਦੱਸ ਸਕਦੇ ਜੀ। ਸਾਡੇ ਕੋਲ ਇਹ ਚੰਗਾ ਮਾਲ ਦੇਵਾਂਗੇ, ਹਾਂਜੀ, ਚੰਗਾ ਸੁਥਰਾ ਦੇਵਾਂਗੇ। ਕੋਈ ਐਸੀ ਗੱਲ ਨਹੀਂ ਹੋਵੇ ਅਗਰ ਜਾਨਵਰ ਅਸੀਂ ਦਿੰਦੇ ਆ ਕਿਸੇ ਨੂੰ ਨਾ ਪਸੰਦ ਲੱਗੇ, ਉਹ ਆਪਣਾ ਬਿਆਨਾ ਸਾਨੂੰ ਕਰਾਉਂਦੇ ਨੇ, 10000 ਕਰਾਉਂਦੇ ਨੇ, 50000 ਕਰਾਉਂਦੇ ਨੇ, ਲੱਖ ਕਰਾਉਂਦੇ ਨੇ ਜੀ ਸਰ। ਅਗਰ ਉਹ ਆਉਂਦੇ ਨੇ ਉਹਨਾਂ ਨੂੰ ਜਾਨਵਰ ਨਹੀਂ ਪਸੰਦ ਲੱਗਦਾ, ਅਸੀਂ ਉਹਨਾਂ ਨੂੰ ਗੱਡੀ ਦਾ ਕਿਰਾਇਆ ਵੀ ਦੇਵਾਂਗੇ ਵਾਪਸੀ। ਵਾਹ, ਉਹਨਾਂ ਦਾ ਬਿਆਨਾ ਵੀ ਵਾਪਸ ਕਰਾਂਗੇ, ਗੱਡੀ ਦਾ ਕਿਰਾਇਆ ਵੀ ਦੇਵਾਂਗੇ ਅਸੀਂ ਉਹਨਾਂ ਨੂੰ। ਠੀਕ ਹੋ ਗਿਆ ਜਵੇਦ ਸਾਹਿਬ। ਜਵੇਦ ਸਾਹਿਬ, ਮੈਂ ਤੁਹਾਡੇ ਤੋਂ ਦੁਬਾਰਾ ਫਿਰ ਲੋਕੇਸ਼ਨ ਲੈਣਾ ਚਾਹਣਾ। ਅਗਰ ਕੋਈ ਦੋਸਤ ਅਬਾਬ ਨਾਨਕਾਣਾ ਦੀ ਸਾਈਡ ਤੋਂ ਆਉਂਦੇ ਨੇ ਜੀ ਸਰ, ਤੇ ਉਹਨਾਂ ਨੂੰ ਇੱਧਰ ਦੇ ਐਡਰੈਸ ਦਿਓ। ਕੋਈ ਸ਼ੇਰਪੁਰ ਵਾਲੀ ਸਾਈਡ ਤੋਂ ਆਉਂਦੇ ਨੇ ਉਹਨਾਂ ਨੂੰ ਐਡਰੈਸ ਦਿਓ। ਨਨਕਾਣਾ ਸ਼ਹਿਰ ਦੇ ਵਿੱਚ ਸਾਡੇ ਕੋਲ 15 ਕਿਲੋਮੀਟਰ ਅੱਗੇ ਜਸਲਾਣੀ ਮੋੜ ਪਹਿਲਾ ਸਟਾਪ ਹੋ ਹੀ ਹੁੰਦਾ ਤੁਹਾਡਾ ਆਉਂਦਾ? ਹਾਂਜੀ ਹਾਂਜੀ, ਨਨਕਾਣਾ ਸ਼ਹਿਰ ਤੋਂ। ਹਾਂਜੀ। ਅੱਛਾ, ਉਸ ਤੋਂ ਬਾਅਦ ਜਿਹੜੇ ਇਧਰੋਂ ਸ਼ੇਖਪੁਰ ਵਾਲੀ ਸਾਈਡ ਤੋਂ ਕੋਈ ਆਵੇ ਤਾਂ ਸ਼ੇਖਪੁਰੇ ਨੂੰ ਆਵੇ ਤੇ ਪਹਿਲਾ ਸਟਾਪ ਹੁੰਦਾ ਫਿਰੋਜ਼ ਵਟਵਾ। ਜੀ ਜੀ। ਫਿਰੋਜ਼ ਵਟਵਾ ਤੋਂ ਅੱਗੇ ਸਿੱਧੀ ਵਾਰ ਬਟਨ ਤੇ ਵਾਰ ਬਟਨ ਕੋ 3 ਕਿਲੋਮੀਟਰ ਜਸਲਾਣੀ ਹੈ। ਜਸਲਾਣੀ ਫਿਰ ਮੋੜ ਆਏ ਜਿੰਦੇ ਮੇਨ ਉੱਤੇ। ਹਾਂਜੀ, ਮੇਨ ਦੇ ਉੱਤੇ ਸਾਡਾ ਮਾਲ ਬੱਜਾ ਹੁੰਦਾ ਜੀ। जी ठीक हो गया सर, बहुत मेहरबानी। वीडियो लंबी हो गई। अगर आपको हमारी वीडियो अच्छी लगे तो लाइक करें, कमेंट्स करें, शेयर करें, दुआ में याद रखें। तो दोस्तों से रिक्वेस्ट करना चाहूँगा, अगर कोई दोस्त अहबाब ये इस ऑफ़र से फ़ायदा उठाना चाहता है तो बिस्मिल्लाह कैटर फार्म खुशखबरी, बिस्मिल्लाह कैटर फार्म जसलानी मोड़ वार बर्टन तहसील ज़िला नानकाना साहब। तो यहाँ पर होम डिलीवरी फ्री लिखी हुई है, तो लेकिन ये 50 किलोमीटर तक है ये होम डिलीवरी है। ये बात सीधी भाइयों ने बता दी है। उसके बाद 2 दिन की गारंटी है। यहाँ पर मंडियों के बजाय हमसे खूबसूरत जानवर, कट्टे कटियाँ, बच्चियाँ बच्चे, छोटियाँ वज़न से या अंदाजे के साथ हमसे रब्ता करें। वो रब्ता नंबर भाई मुर्तज़ा साहब का भी नंबर स्क्रीन पर आ रहा है, और राय जवेद साहब भी हैं, और राय आसम बूटा उनका भी नंबर आ रहा है। तो आप देख सकते हैं, कोई भी दोस्त भाई इस ऑफ़र से फ़ायदा उठाना चाहता है तो जल्दी करें। जो पहले आए तो पहले पाएँ। तो खूबसूरत माल लेकर देंगे, जो जितना भी वज़न चाहे उस वज़न के मुताबिक बाइक से जानवर खरीद सकते हैं। जी भाईजान। सर जी ਅਸੀਂ ਨਾ 2 ਦਿਨਾਂ ਬਾਅਦ ਜਾਨਵਰ ਦੇਵਾਂਗੇ। ਅਗਰ ਸਾਨੂੰ ਬਿਆਨਾ ਕਰਵਾ ਦਿੰਦੇ ਨਾ, ਅੱਜ ਕਰਵਾ ਦਿੰਦੇ ਨੇ ਤਾਂ ਅਸੀਂ ਨੂੰ 2 ਦਿਨਾਂ ਬਾਅਦ ਬਿਆਨਾ ਦੇਵਾਂਗੇ। 2 ਦਿਨਾਂ ਬਾਅਦ ਉਹਨੂੰ ਜਾਨਵਰ ਦੇਵਾਂਗੇ। ਅੱਛਾ, ਯਾਨੀ ਕਿ ਜੋ ਜਿਹੜਾ ਵੀ ਭਾਈ ਦੋਸਤ ਭਰਾ ਤੁਹਾਨੂੰ ਬਿਆਨਾ ਕਰਵਾਉਂਦਾ ਹੈ, ਅੱਜ ਕਰਵਾਇਆ ਤਾਂ ਫਿਰ 2 ਦਿਨ ਬਾਅਦ ਤੁਸੀਂ? ਹਾਂ, 2 ਦਿਨ ਤੋਂ ਬਾਅਦ ਇਨਸ਼ਾਅੱਲਾ ਉਹਦਾ ਆਰਡਰ ਪੂਰਾ ਕਰਾਂਗੇ ਤੇ ਉਹਨੂੰ ਜਾਨਵਰ ਪੂਰੇ ਕਰ ਦਿਆਂਗੇ। ਕਿੰਨਾ ਵੀ ਕੋਈ ਆਰਡਰ ਦਿੰਦਾ ਹੈ, ਜਿੰਨਾ ਕੋਈ ਆਰਡਰ ਦੇਵੇ, ਕਿੰਨਾ ਕੋਈ ਮਰਜ਼ੀ ਦਿੰਦਾ, ਕੋਈ 50 ਆਂਦਾ, 100 ਆਂਦਾ, ਕਿੰਨਾ ਵੀ ਕੋਈ ਆਂਦਾ ਨਾ, 2 ਦਿਨਾਂ ਬਾਅਦ ਇਨਸ਼ਾਅੱਲਾ ਜੀ ਉਹਨੂੰ ਜਾਨਵਰ ਦੇ देवांगे। खुश हो, ठीक है सर, सोने जानवर देवांगे। बहुत मेहरबानी, आपने हमें कीमती टाइम दिया। पक्का टाइम क्या है आपका? जुमेरात इतवार।
जुमेरात और आप इतवार माल देंगे, हाँ जी बिल्कुल क्योंकि जी। बाकी मंडियों का विजिट करने के बाद आप फिर उसके बाद ही देंगे। हाँ जी बिल्कुल जी। थैंक यू सर। अगर आपको हमारी वीडियो अच्छी लगे तो लाइक करें, मिस करें, शेयर करें। तो दुआ में याद रखिएगा। एक जी खान को इजाज़त दीजिए। अस्सलाम वालेकुम वरहमतुल्लाहि वबरकातुहू। अस्सलाम वालेकुम भाईजान। वालेकुम अस्सलाम। सर की हाल है? अल्हम्दुलिल्लाह शुक्र। ਤੁਹਾਡਾ ਨਾਂ ਕੀ ਹੈ ਜੀ? मेरा नाम सुभान अल्लाह है। ਭਾਈ ਸੁਭਾਨ ਅੱਲਾਹ ਸਾਹਿਬ, ਕਿੰਨੇ ਕੱਟੇ ਤੇ ਕੱਟੀਆਂ ਖਰੀਦੇ ਜੇ? असां इन्हां कोल 20 कट्टे खरीदे ने, ਕੱਟੇ ਨੇ ਸਾਰੇ? सारे कट्टे खरीदे। ਮਾਸ਼ਾਅੱਲਾ ਜੀ। ਕਿੰਨੇ ਵਜ਼ਨ ਦੇ ਨੇ? ਇਹ ਇਹਨਾਂ ਦਾ ਵਜ਼ਨ 210 ਰੁਪਏ ਕਿਲੋ ਦੇ ਹਿਸਾਬ ਨਾਲ ਖਰੀਦੇ ਨੇ। ਅੱਛਾ, ਵਜ਼ਨ ਕਿੰਨਾ ਕੁ ਹੋ ਜਾਏਗਾ? ਵਜ਼ਨ ਇਹਨਾਂ ਦਾ ਇੱਕ ਇੱਕ ਤਾਂ ਹੁਣ ਕੰਡੇ ਤੇ ਜਦੋਂ ਚੜ੍ਹਨੇ ਨੇ ਵੱਡੇ ਤੇ ਪਤਾ ਲੱਗ ਜਾਣਾ। ਅੱਛਾ ਅੱਛਾ, ਠੀਕ ਹੈ। ਅੱਛਾ, ਤੁਹਾਡਾ ਇਹਨਾਂ ਨਾਲ ਰਾਬਤਾ ਕਿਵੇਂ ਹੋਇਆ ਭਾਈ ਜਵੇਦ ਨਾਲ? ਇਹਨਾਂ ਦਾ ਫੇਸਬੁੱਕ ਵੇਖੀ ਸੀ, ਉਹਦੇ ਉੱਤੇ ਇਹਨਾਂ ਦੀ ਆਈਡੀ ਸੀ, ਉਹਦੇ ਉੱਤੇ ਆਹ ਫੋਨ ਤੇ ਰਾਬਤਾ ਕੀਤਾ ਇਹਨਾਂ ਨਾਲ। ਅੱਛਾ ਅੱਛਾ, ਮੁਰਤਜ਼ਾ ਸਾਹਿਬ ਨਾਲ। ਭਾਈ ਮੁਰਜ਼ਾ ਸਾਹਿਬ ਨਾਲ ਰਾਬਤਾ ਕੀਤਾ ਹੈ। ਮੁਰਤਜ਼ਾ ਸਾਹਿਬ ਨਾਲ ਰਾਬਤਾ ਕੀਤਾ ਤੇ ਹੁਣ ਅਸਾਂ ਲੈਣ ਆਏ। ਕਿੰਨੇ ਦੇ ਬੰਦੇ ਨੇ ਭਾਈ ਮੁਰਜ਼ਾ ਸਾਹਿਬ, ਭਾਈ ਜਵੇਦ ਸਾਹਿਬ? ਬਹੁਤ ਅੱਛੇ ਬੰਦੇ ਨੇ ਜੀ, ਬਿਹਾਰੀ ਬੰਦੇ ਨੇ, ਬਚਪਨ ਤੋਂ ਵਪਾਰ ਕਰਦੇ ਨੇ। ਅੱਛਾ ਅੱਛਾ, ਤੇ ਤੁਸੀਂ ਇਹਨਾਂ ਨੂੰ ਬਿਆਨਾ ਕਿੰਨਾ ਦਿੱਤਾ ਸੀ ਫੀ ਕੱਟੇ ਦਾ? ਇਹਨਾਂ ਨੂੰ ਅਸਾਂ 25000 ਰੁਪਇਆ ਟੋਟਲ ਬਿਆਨਾਂ ਨੂੰ। 25000 ਦਿੱਤਾ ਸੀ। ਕੱਟੇ ਕਿੰਨੇ ਲੈ ਰਹੇ? 20 ਲੈ ਰਹੇ ਜੀ। 5000 ਵੱਧ ਕਿਉਂ ਦਿੱਤਾ? 1000 ਰੁਪਏ ਬਿਆਨਾ ਲਿਖਿਆ ਵਾ। ਪੈਸੇ ਅਸਾਂ ਵੱਧ ਹੀ ਦਿੱਤਾ ਸੀ ਵੀ ਚਲੋ ਕੋਲ ਆ ਜਾਣਾ। ਅੱਛਾ, ਤੁਸੀਂ ਇਸੇ ਇਲਾਕੇ ਦੇ ਜੇ? ਹਾਂਜੀ। ਕਿਹੜੇ ਇਲਾਕੇ ਤੁਸੀਂ ਚੱਲ ਰਹੇ? ਬਟਨ ਤੋਂ ਬਸ। ਵਾਰ ਬਟਨ ਦੇ ਨਾਲ ਹੀ ਨਹੀਂ ਦਾ? ਹਾਂਜੀ 5-6 ਕਿਲੋਮੀਟਰ ਦੇ ਬਾਅਦ। ਅੱਛਾ, ਵਾਰ ਬਟਨ ਤੋਂ ਆਏ ਜੇ ਤਾਂ ਤੁਸੀਂ ਇਹਦੇ ਇਲਾਕੇ ਦੇ ਬੰਦੇ ਜੇ, ਤੇ ਤੁਸੀਂ ਬਾਕੀ ਦੋਸਤਾਂ ਨਾਲ ਬਿਹਤਰ ਤੁਸੀਂ ਜਾਣਦੇ ਜੇ ਇਹਨਾਂ ਰਵਈਆ ਕੈਸਾ ਕਿੰਜ ਦੇ ਬੰਦੇ ਨੇ, ਤਾਂ ਕਿ ਦੋਸਤਾਂ ਅੱਗੇ ਸ਼ੇਅਰ ਕਰ ਦਿਓ ਕਿ ਭਾਈ ਇਹ ਬੰਦੇ ਅੱਛੇ ਨੇ, ਗਾਰੰਟੀ ਵਾਲੇ ਬੰਦੇ ਨੇ। ਬਹੁਤ ਅੱਛੇ ਨੇ, ਗਰੰਟੀ ਵਾਲੇ ਬੰਦੇ ਨੇ। ਇਹਨਾਂ ਦਾ ਬੜੀ ਦੇਰ ਤੋਂ ਕਾਰੋਬਾਰ ਹੈ ਜੀ ਜੀ। ਇਹਨਾਂ ਨੂੰ ਇੱਥੇ ਲੋਕ ਜਾਣਦੇ ਨੇ। ਹਾਂਜੀ। ਵਪਾਰ ਦੇ ਹਿਸਾਬ ਨਾਲ ਮੰਡੀਆਂ 'ਚ ਵੀ ਲੋਕ ਜਾਣਦੇ ਨੇ। ਬਿਹਾਰੀ ਬੰਦੇ ਨੇ। ਜਿਹੜੇ ਕਿ ਪਿਆਰੇ ਬੰਦੇ ਨੇ। ਲੋ ਭਾਈ, ਆ ਗੱਡੀਆਂ ਤੁਹਾਡੀਆਂ ਹੀ ਹਣੀਆਂ ਨੇ? ਇਹ ਗੱਡੀਆਂ ਸਾਂ ਲੋਡ ਕਰਨ ਲੱਗੇ। ਇੱਕ ਇਹ ਗੱਡੀ ਹੈ, ਇੱਕ ਉਹ ਗੱਡੀ, ਹਾਂਜੀ ਇਹ ਦੋ ਗੱਡੀਆਂ ਜਾਣ ਦਾ ਸਾਰਾ ਮਾਲ? ਇਹ ਮਾਲ 2 ਗੱਡੀਆਂ ਜਾਏਗਾ, ਸਾਂ ਲੋਡ ਕਰਨ ਲੱਗੇ। ਚਲੋ ਠੀਕ ਹੋ ਗਿਆ ਸਰ, ਬਹੁਤ ਮਿਹਰਬਾਨੀ। ਤੁਸੀਂ ਆਪਦਾ ਕੀਮਤੀ ਟਾਈਮ ਦਿੱਤਾ ਸਾਨੂੰ, ਤੇ ਬਹੁਤ ਮਿਹਰਬਾਨੀ, ਸ਼ੁਕਰੀਆ ਜੀ। अस्सलाम वालेकुम वरहमतुल्लाहि वबरकातुहू।